आ लंगर खाना यार माल लेके नहीं आया। ਅੱਜ ਆਪਾਂ ਸਟਾਰਟ ਕੀਤਾ। ਅੱਜ ਆਪਾਂ ਕਰਨੀ ਪੈਰ ਤੇ ਰਿਪੇਅਰਿੰਗ, ਉਹਦੇ ਵਾਸਤੇ ਸੂਟ ਲੈਣਾ ਹੈ। ਅਸੀਂ ਸਕੂਲ ਕੋਲੇ ਆਏ ਆ। ਉਹ ਲੱਤੂ ਸੂਟ ਲੈਣ ਵਾਸਤੇ ਭੇਜ ਰੱਖਿਆ। ਫਰਾਰੀ ਆਪਣੀ ਇੱਧਰ ਸਾਈਡ ਤੇ ਲਿਖਿਆ ਹੋਇਆ ਘਰੇ ਆਪਣੀ ਫਰਾਰੀ ਤੇ ਪਿੱਛੇ ਨੱਤੂ ਬੈਠੇ ਨੇ। ਨੱਤੂ ਦਿਖਾ ਦੇ ਮਾੜੇ ਸ਼ਕਲ ਦੀ ਵੀ। ਆਪਣੀ ਗੱਡੀ ਤੇ ਜਾਈ ਜਾਂਦੇ ਆ। ਪਹੁੰਚ ਚੁੱਕੇ ਆਪਣੇ ਘਰ ਕੋਲੇ। ਨੱਤੂ ਜੀ ਪਿੱਛੇ ਬੈਠੇ ਕੁਝ ਬੋਲੀ ਨਹੀਂ ਆਂਦੇ। ਮਾਈਕਲ अब मूर्ति चौक आ चुका है। हुण लगे आप बैट नूं रिपेयर करन। और मिठू ने इधर ला रखे गीत जमे जट वाले। रोहित नूं बुलाने एयर बर्गर सैट करी जाने। इन जानदी हो मुंडा कुबड़ी दा बगार बगार पा गया है। बगार में बालू फसाया मैं आया यार। इधर तो रूल लड़ाई है नहीं तो नहीं अपने जो कि अपने नाल रहंदे ने सारा दिन। आ साडी भूआ गुड्डी इहनूं तुसीं जाणदे होवोगे। अपनी दुकान आ गुड्डी दा मुंडा इहनूं तुसीं जाणदे हो। सारे नूं कुकली कुकली कहंदे ग्राउंड च। तो हुण असीं तुहानूं होर भी इंटरव्यू कराने चले आ। इह गली दा सब तो तगड़ा घर आ। इहनूं इह नाम नाल जाणिया जांदा है। आ साडा MC दा घर जो कि आ पोस्टर साडा कावड़ ते गए सी बंदे ते ओह वापस मुड़े आए ते 2-3 फट्टड़ हो गए। चौक मूर्ति चौक इस चौक नूं कहंदे आ मूर्ति चौक। बहुत ही बढ़िया। आ साडा हालीशान मंदिर शीतला माता दा मंदिर अंदरों दर्शन कल हार के आए सारे शीतला माता क्लब वाले मंदिर क्लब वाले हार के आए। कल असीं हार गए। कल सानूं बंदे ने हराता। आ मंदिर आई अपना आ देखो अपना मंदिर जो कि अंदर घंटियां भी लगियां ने।
ਲਾਈਟ ਗਈ ਹੋਈ ਹੈ, ਨਹੀਂ ਤਾਂ ਅਸੀਂ ਤੁਹਾਨੂੰ ਪੱਖਾ ਵੀ ਚਲਾ ਕੇ ਦਿਖਾਉਂਦੇ, ਪੱਖਾ ਵੀ ਲੱਗੇ ਇਹਦੇ 'ਚ। ਹੋਰ ਵੀ ਨਮਕ ਦੇ ਸਿਰੇ ਜਿਹਨੂੰ ਨਮਕ ਦੇ ਘਾਟਾ ਘਰੇ ਨਮਕ ਵੀ ਲੈ ਕੇ ਜਾ ਸਕਦਾ, ਔਰ ਸਾਰਾ ਕੁਝ ਆਪਣੇ ਕੋਲ ਬੂਫਰ ਵੀ ਨੇ, ਲਾਈਟਾਂ ਲੱਗੀਆਂ ਔਰ ਆਲੀਸ਼ਾਨ ਘੰਟੀਆਂ ਲੱਗੀਆਂ, ਪੱਖੇ ਲੱਗੇ ਆ, ਹੋਰ ਕੀ ਲੈਣਾ। ਕਿੰਨੀ ਘੈਂਟ ਆ ਜਾਂਦੀ ਆ ਓਏ। ਹੁਣ ਅਸੀਂ ਚੱਲੇ ਆ ਤੀਜੀ ਗਲੀ 'ਚ, ਤੀਜੀ ਗਲੀ ਜੋ ਕਿ ਬਹੁਤ ਹੀ ਕਮਜ਼ੋਰ ਦਿਲ ਦੀ ਹੈ ਮਾੜੀ ਜੀ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਤੀਜੀ ਗਲੀ 'ਚ ਅਸੀਂ ਇੱਕ ਬੰਦੇ ਨੂੰ ਜਾਣਦੇ ਆ, ਉਸ ਦਾ ਨਾਮ ਹੈ ਖੰਨਾ ਜੀ ਦੀਆ। ਹੋਰ ਕੀ ਤੁਸੀਂ ਉਹ ਦੇਖੋ, ਤੁਹਾਨੂੰ ਸਾਹਮਣੇ ਹੀ ਦਿਖਦੇ ਹੋਏ ਮਿਲ ਜਾਣਗੇ। ਦੁਕਾਨ ਖੋਲਦੇ ਸਾਡਾ ਪ੍ਰਧਾਨ ਕਲੱਬ ਦਾ, ਯੁਵਾ ਕਲੱਬ ਰੱਖਦਾ ਉਹਦੇ ਨਾਲ ਭਰਾ ਬੜਾਪਾ ਜਾਇਆ, ਤੇ ਬਹੁਤ ਹੀ ਸੁੰਦਰ ਕਲਾਕਾਰੀ ਆਈ ਇਹਦੇ 'ਚ। ਸਾਰਿਆਂ ਨੂੰ ਗਾਲਾਂ ਕੱਢਦਾ, ਕੋਈ ਭੈਣ ਨਹੀਂ ਛੱਡੀ, ਕੋਈ ਧੀ ਨਹੀਂ ਛੱਡੀ। ਯਾਰ ਉਹ ਬੋਲਦਾ ਆਏ ਕਰਾਂਦਾ ਸਰੀਓ। ਉਹਦੇ ਬੱਦਲ ਕਿੰਨੇ ਘੈਂਟ ਆਉਂਦੇ ਨਾ ਪਿੱਛੋਂ। ਪਿੱਛੋਂ ਬੱਦਲ ਦੇਖੋ ਜੀ, ਆਪਣੇ ਬਾਹਰਲੇ ਮੁਲਕ ਦੇ ਬੱਦਲ ਆਏ ਹੋਏ ਆਪਾਂ। ਹੁਣ ਅਸੀਂ ਦੋਨੋਂ ਲੈ ਕੇ ਚੱਲਦੇ ਗਰਾਊਂਡ 'ਚ ਆਪਣਾ ਸ਼ਾਨ, ਜੋ ਕਿ ਅਕੈਡਮੀ ਨਹੀਂ ਆ ਲੰਗਰ ਖਾਣ ਆ ਗਿਆ, ਰਮਾਲ ਲੈ ਕੇ ਨਹੀਂ ਆਇਆ ਸੋਨੂ ਦਾ ਮੁੰਡਾ। ਗੁੰਦਲਾ ਪਿਆ ਜੀ ਲੰਗਰ ਪਿੱਛੇ, ਲੰਗਰ ਵਾਲੇ ਜਾਣੀ ਬੰਦੇ ਪੂਰੇ ਤਮਾਚੇ ਪਏ ਆ। ਲੰਗਰ ਖਾਣ ਆ ਗਿਆ, ਰਮਾਲ ਲੈ ਕੇ ਨਹੀਂ ਆਇਆ। ਤੁਸੀਂ ਗੱਡੀਆਂ ਦਾ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਭੀੜ ਹੋ ਸਕਦੀ ਹੈ। ਤੇ ਸਾਨੂੰ ਪਹਿਲੀ ਆਈਟਮ ਮਿਲੀ ਆ ਚਾਵਲ। ਹਾਂਜੀ, ਦੂਜੀ ਆਈਟਮ ਮਿਲਣ ਵਾਲੀ ਆ। ਆਈਟਮ ਸਾਨੂੰ ਪ੍ਰਸ਼ਾਦਾ ਮਿਲ ਗਿਆ ਰੱਬ ਦੀ ਦਇਆ ਨਾਲ। ਸਾਨੂੰ ਦੂਜੀ ਆਈਟਮ ਵੀ ਪ੍ਰਸ਼ਾਦਾ ਮਿਲ ਗਿਆ, ਦੋ ਲੈ ਲਏ। ਉਹ ਬੋਲੇ ਨਾ ਹੋਇਆ ਗੁਰੂ ਖੜਾ ਆ ਗਈ ਵੀਰੇ, ਦੂਜੀ ਆਈਟਮ ਆ ਗਈ ਸਾਡੇ ਕੋਲੇ। ਆਈਟਮ ਦੂਜੀ ਆ ਗਈ, ਦੂਜੀ ਆਈਟਮ ਆ ਗਈ ਸਾਡੇ ਕੋਲੇ। ਹੈ ਜੀ ਭਾਈ ਪ੍ਰਸ਼ਾਦ ਪਾ ਲਓ ਦਾਲਾਂ ਬੋਲ ਦੇ ਭਾਈ। ਅਗਲੀ ਆਈਟਮ ਵੀ ਵੀਰੇ ਆ ਗਈ ਸਾਡੇ ਕੋਲੇ, ਦਾਲਾਂ ਬੋਲ ਦੇ ਭਾਈ। ਮੰਗਤ ਨਾਮ ਹੈ ਜੀ ਬੋਲਰ ਦਾ। ਬੋਲਰ ਦਾ ਨਾਮ ਮੰਗਤ ਹੈ ਜੀ। ਬੈਟਸਮੈਨ ਦਾ ਨਾਮ ਪੋਪਲ ਹੈ ਜੀ। ਬਈ ਉਹਨਾਂ ਦੇ ਤਾਂ ਕੁਛ ਇੱਕਾ ਮਾਰੀ ਨਹੀਂ ਆਉਂਦਾ। ਅਸੀਂ ਤਾਂ ਬਈ ਮੂੰਹ ਕੋਲ ਦੇਖੀ ਨੇ ਇਹਨਾਂ ਦੇ। ਆ ਦੇਖੋ ਯਾਰ, ਆ ਗਿਆ ਰੋਹਿਤ। ਇਹ ਥੋੜਾ ਨਾ ਮੈਚ ਥੋੜਾ ਉਹ ਇੰਨਾ ਉਹ ਹੈ ਨੀਗਾ, ਤਕੜੇ ਹੈ ਨਹੀਂ ਇਹਨੇ। ਵਧੀਆ ਮੈਚ ਹੈ ਨਹੀਂ ਇੰਨਾ, ਬੋਰਿੰਗ ਜਿਹਾ ਮੈਚ ਹੈ ਨਾ। ਫਾਈਨਲ 'ਚ ਪੈਣਾ ਜੀ ਉਰੇ ਪਟਾਕੇ ਪੈਣੇ ਫਾਈਨਲ 'ਚ ਬਈ ਉਰੇ। ਰੋਹਿਤ ਆ ਗਿਆ। ਉਧਰਲੇ ਪਾਸੇ ਮੁੰਡਾ ਤੁਹਾਨੂੰ ਪਤਾ ਹੀ ਹੈ ਕਿਹਦਾ ਉਹ। ਤੁਹਾਨੂੰ ਪਤਾ ਹੀ ਆ। ਇਧਰੋਂ ਨਿਗੜੀ ਨਿਗੜੀ ਵੀ ਪਹੁੰਚ ਚੁੱਕਿਆ ਹੈ। ਖਾਂਦੇ ਦੇਖਿਆ ਸੀ ਹੁਣੀ। ਉਧਰਲੇ ਪਾਸੇ ਨਿਗੜੀ ਪਹੁੰਚ ਚੁੱਕਿਆ ਹੈ। ਹੈਲੋ, ਹੱਥ ਕਰੀ ਕੈਮਰੇ ਪਰ ਐ ਕਰਦੇ। ਨਿਗੜੀ ਪਹੁੰਚ ਚੁੱਕਿਆ ਹੈ। ਐਂਟਰੀ ਨਹੀਂ ਕਰਾਈ ਉਹਨਾਂ ਦੀ। ਪਰੇ ਕਰ ਮੂੰਹ ਯਾਰ। ਲਓ ਸਾਹਮਣੇ ਪੈਂਦੀ ਹੋਈ ਬਾਲ ਕਹਿੰਦੇ ਮੰਗਤ ਓ ਹੋ ਆਊਟ ਹੋਣ ਦਾ ਖਤਰਾ। ਆਪਾਂ ਕਰਦੇ ਜੀ ਬਲੌਗ ਦੇ ਤੇ ਜੇ ਆਪਣਾ ਵੀਡੀਓ ਵਧੀਆ ਲੱਗਾ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਨੈਕਸਟ ਬਲੌਗ 'ਚ। ਅੱਜ ਦੀ ਆ ਦੇਖੋ ਜੀ ਮਾੜਾ ਇਹ ਅਸਤਾ ਹਾਏ ਕਤਾ ਕਰਦੇ, ਹਾਏ ਕਰਨਾ ਹਾਏ।